पटियाला के फैक्ट्री एरिया स्थित एक गोदाम में बच्चों के फूड सप्लीमेंट के डिब्बों की एक्सपायरी डेट मिटाकर नई डेट लगाकर उसे आगे बेचने की तैयारी कर रहे एक गोदाम पर पुलिस द्वारा हुई रेड। ह्यूमन वेलफेयर मंच संस्था द्वारा पुलिस तथा मीडिया कर्मियों के साथ गोदाम पर जब पहुंची तो गोदाम में सैकड़े वर्कर डिब्बों पर से तारीख मिटाने का काम कर रहे थे। ह्यूमन वेलफेयर मंच के प्रधान अशोक शर्मा ने बताया कि आज सुबह 11 बजे के करीब उन्हें एक जानकार ने यह सूचना दी कि इस जगह पर भारी संख्या में वर्करों द्वारा छोटे बच्चों के फूड सप्लीमेंट के डिब्बों पर से तारीख मिटाने का काम जोरों से चल रहा है और यहां कहीं न कहीं कोरोना गाइडलाइंस की भी धज्जियां उड़ाई जा रही है। में तो अब इन्हें हम दोबारा नई डेट डाल रहे हैं, कोई ये नहीं है कि एक्सपायरी हो गया। हम मैं अजय शर्मा, प्रधान ह्यूमन वेलफेयर मंच पंजाब। शिवसेना प्रधान विजय कपूर जी का फोन आया, अजय जी कितने हो, घर हो? मैनू कहते जल्दी आओ, थोनू कोई इनफॉरमेशन देनी है जो कि ह्यूमन राइट की उलंघना हो रही है। मैं इन्होंने संपर्क किया, इन्होंने ऑफिस पहुँचा, उत्थे इन्होंने मैं सारी स्टोरी दसी भी मैं एप्लीकेशन लैके प्रिंस सोडी को गया सी। उन्होंने अगे कहा भी DHO छुट्टी ते ने, भी तुसी DC साहब को जाओ जा किसी होर उपर अफसर को जाओ। इन्होंने जदों मैनू बुलाया भी ये जड़ा जल्दी ही मामला सिमटन वाला है, जड़ा 1 लाख के करीब डब्बा है वो 2-3 घंटिया के विच उत्थों स्टोर कर दिता जाऊगा, चक दिता जाऊगा, भी तुसी जल्दी कोई कार्रवाई करो। मैं DSP साहब नूं फोन किया, उन्होंने FHO अनाज मंडी थाने नूं फोन किया, वो इतने मौके पर पहुंचे। मैं मीडिया वाले सारे भरावों बेनती की फोन करके भी FFS स्कैंडल है भी आपू पर्दा फाश करिए कि बच्चों की जिंदगी नाल खिलवाड़ ना हो सके। असी इतने मौके पर पहुंचे तो मीडिया वाले सारे अंदर बड़े, तो अंदर करीब 1 लाख के करीब डब्बा होना, 2-3 लाख डब्बा होएगा जिद उत्ते एक्सपायर डेट लंघ चुकी थी। 1 साल पहला एक्सपायर हो चुकी थी, 19 सी, उत्ते डेट जी है पेंट करके नवी पाई जानी थी, पेंट किया जाता सी, डेट एक्सपायर जी खत्म की जा रही थी। सुक्का दुध से वो जरा छोटे बच्चों बेबी पाउडर फूड प्रोडक्ट आप कहने वो बच्चों मार्केट जाना सी, मार्केट बिकना सी, बच्चों की जिंदगी ना खिलवाड़ किया जा रहा है। प्रशासन को मंग करते हैं, सारे मीडिया को भी इन्हों के खिलाफ जल्दी तो जल्दी कानूनी कार्रवाई, जो भी ऑफेंस बनता है 420 के नाल, जो भी एक्ट बनता है इन्हों के हल्का फुल्का छड़न। इन्होंने इस प्रोडक्ट नू नेड़े एक फैक्ट्री भी लाई है जिसे तैयार किया जाना सी, अजे तैयार हो रही है। इस तो अलावा इन्हों के होर भी इत्थे गोदाम है, सानू नहीं पता वो बारे, ना सानू ये बारे पहला पता सी, अज ही पता लग्या 1 महीने तो इन्होंने गोदाम लिया है। ये प्रोडक्ट जिहड़ा तैयार पता नहीं कित्थों तैयार करके होंदा, इत्थे गोदाम च ला के डेट बदल के एक्सपायरी डेट चेंज करके इनू मार्केट च उतारिया जांदा, मार्केट च उतार के सस्ता लिया के महंगा बेचा जांदा, बच्चों नाल जिंदगी का खिलवाड़ है। इस बारे सानू कोई नॉलेज नहीं आया, ये पुलिस प्रशासन का कम है, किसी फैक्ट्री है, साडा कम है इनफॉरमेशन देना। मैं फिर भी गल करांगा, किसी भी किसी किस्म की ऐसी कोई इनफॉरमेशन देनी हो साडे नाल संपर्क करो, असी प्रशासन नूं इनफॉरमेशन देवांगे। अंदर घट तो घट 200 बंदा लेबर का फिर जिहड़ा अंदर काम कर रहा है, सरासर करोना की भी उलंघना है, जिहड़े किसी ने मास्क फेस नहीं लाया, बाद दे विच उन्हां नूं जल्दी जल्दी मास्क फेस दिते हुए ने तां उन्होंने लाए ने।
ਮੈਨੂੰ ਇਨਫੋਰਮੇਸ਼ਨ ਮਿਲੀ ਕੁਛ ਬੰਦਿਆਂ ਨੇ ਕਿਹਾ ਵੀ ਬੱਚਿਆਂ ਵਾਲੇ ਪਾਊਡਰ ਦੇ ਉੱਤੇ ਉਹਨਾਂ ਦੀ ਮੈਨੂਫੈਕਚਰਿੰਗ ਡੇਟ ਮਟੇ ਕੇ ਉਹਦੇ ਉੱਤੇ ਪੇਂਟ ਲਾਇਆ ਜਾ ਰਿਹਾ, ਠੀਕ ਹੈ। ਅਸੀਂ ਉੱਥੇ ਬੱਚਿਆਂ ਦੀ ਲਾਈਫ ਨੂੰ ਦੇਖਦੇ ਹੋ, ਅਸੀਂ ਕੰਮ ਛੱਡ ਕੇ ਆ ਗਏ ਲਿਬਰਲਾਂ ਨੇ ਕਿਹਾ, ਮੈਨੂੰ ਜਾਣਦੇ ਸੀ ਕੁਛ ਦੇਖ ਲਿਆ ਹੁਣ ਪਹਿਚਾਣ ਲਿਆ ਰੋਕਿਆ ਗਿਆ। ਉਸ ਤੋਂ ਬਾਅਦ ਮੈਂ ਫੌਰੀ ਤੌਰ 'ਤੇ ਆਪਣੇ ਦੋ ਚਾਰ ਯਾਰ ਦੋਸਤਾਂ ਨੂੰ ਲੈ ਕੇ ਸਿਵਲ ਸਰਜਨ ਡਾਕਟਰ ਸੋਢੀ ਕੋਲ ਗਿਆ, ਉਹਨਾਂ ਨੂੰ ਬੇਨਤੀ ਕੀਤੀ ਵੀ ਇਸ ਤਰ੍ਹਾਂ ਮੈਨੂੰ ਪਤਾ ਲੱਗਿਆ ਕੁਛ ਇਹ ਆ ਰਿਹਾ ਵੀ 30-40 ਹਜ਼ਾਰ ਡੱਬਾ ਉਹਦੀ ਮੈਨੂਫੈਕਚਰਿੰਗ ਡੇਟ ਅਤੇ ਰੇਟ ਦੇ ਉੱਤੇ ਪੇਂਟ ਲੱਗਿਆ ਜਾ ਰਿਹਾ, ਤੁਸੀਂ ਚੈੱਕ ਕਰਾਓ। ਇਹ ਨਾ ਹੋਏ ਵੀ ਉਹ ਐਕਸਪਾਇਰੀ ਡੇਟ ਬੱਚਿਆਂ ਦੀ ਲਾਈਫ ਨੂੰ ਨੁਕਸਾਨ ਹੋਵੇ। ਅਤੇ ਉਹਨਾਂ ਨੇ ਕਿਹਾ ਵੀ DHO ਦੇਣਗੇ ਹੈ ਛੁੱਟੀ 'ਤੇ ਹੈ, ਤੁਸੀਂ DC ਸਾਹਿਬ ਨੂੰ ਐਪਲੀਕੇਸ਼ਨ ਦੇ ਦਿਓ। ਜਿਹੜੀ ਐਪਲੀਕੇਸ਼ਨ ਉਸੇ ਟਾਈਮ ਮੈਂ ਹੱਥ ਦੇ ਨਾਲ ਉੱਥੇ ਲਿਖੀ, ਮੇਰਾ ਨਾਮ ਵੀ ਲਿਖਿਆ ਹੋਇਆ ਸਿਵਲ ਸਰਜਨ ਸਾਹਿਬ ਦੇ, ਅਤੇ ਮੈਨੇ ਕੋਈ ਕੰਮ ਜਾਣਾ ਸੀ ਇਸ ਕਰਕੇ ਮੈਨੇ ਅਜੇ ਸ਼ਰਮਾ ਜੀ ਨੂੰ ਫੋਨ ਕੀਤਾ, ਬੁਲਾਇਆ ਵੀ ਇਸ ਰਸਤਾ ਕਰਕੇ ਗੱਲ ਹੈ, ਤੁਸੀਂ DC ਸਾਹਿਬ ਦੇ ਨੋਟਿਸ 'ਚ ਲਿਆਓ। ਮੈਨੂੰ ਸਿਵਲ ਸਰਜਨ ਨੇ ਇਹ ਕਿਹਾ ਵੀ ਉਹਨਾਂ ਤੋਂ ਮਾਰਕ ਕਰਾਓ, ਅਸੀਂ ਨਾਲ ਦੀ ਨਾਲ ਟੀਮ ਬਣਾ ਕੇ ਉੱਥੇ ਚੈੱਕ ਕਰ ਲਵਾਂਗੇ, ਕਰ ਵੀ ਕਰਾਂਗੇ। ਉਸ ਤੋਂ ਬਾਅਦ ਮੈਂ ਆਪਣੇ ਕੰਮ ਚਲਾ ਗਿਆ ਅਤੇ ਅਜੇ ਸ਼ਰਮਾ ਜੀ DC ਸਾਹਿਬ ਜਾਂ SSP ਸਾਹਿਬ ਨਾਲ ਇਹਨਾਂ ਨੇ ਰਾਬਤਾ ਕਾਇਮ ਕੀਤਾ। ਹੁਣ ਮੇਰੇ ਕੋਲ ਫਿਰ ਫੋਨ ਆਇਆ ਵੀ ਤੁਸੀਂ ਕਪੂਰ ਸਾਹਿਬ ਆ ਜਾਓ, ਉੱਥੇ ਐਡਮਿਨਿਸਟ੍ਰੇਸ਼ਨ ਸਾਰਾ ਪਹੁੰਚ ਚੁੱਕਿਆ, ਅਤੇ ਪਰ ਉਰੇ ਆ ਕੇ ਦੇਖਣ 'ਤੇ ਪਤਾ ਲੱਗਿਆ ਅਜੇ ਤੱਕ ਸਿਵਲ ਸਰਜਨ ਆਫਿਸ ਤੋਂ ਕੋਈ ਆਇਆ ਨਹੀਂ, ਅਤੇ ਇਹ ਅਜੇ ਤੱਕ ਕੋਈ ਸੀਨੀਅਰ ਕੋਈ ਪੁਲਿਸ ਅਧਿਕਾਰੀ ਵੀ ਨਹੀਂ ਆਇਆ। ਅਤੇ ਜਿਹੜਾ ਉੱਥੇ 25-30-40 ਹਜ਼ਾਰ ਡੱਬੇ ਕਹੇ ਗਏ, ਉਹ 25-30-40 ਹਜ਼ਾਰ ਡੱਬੇ ਨਹੀਂ, ਉਹਦੇ ਅੰਦਰ ਲੱਖਾਂ ਡੱਬੇ ਹੈ। ਇਹ ਕਿਉਂ ਕੀਤਾ ਜਾ ਰਿਹਾ, ਉਹਦੀ ਮੈਨੂਫੈਕਚਰਿੰਗ ਰੇਟ ਕੀ ਹੈ, ਸਾਨੂੰ ਤਾਂ ਇਹ ਵੀ ਨਹੀਂ ਪਤਾ ਜੇ ਡੱਬਿਆਂ ਦੇ ਵਿੱਚ ਪਾਊਡਰ ਕਿਹੜਾ ਹੈ। ਦੇਖੋ ਇਹ ਬਿਲਕੁਲ ਲੱਗ ਰਿਹਾ ਐਸੇ ਟਾਈਮ ਦੇ ਵਿੱਚ ਜਦੋਂ ਕਿ ਕਰੋਨਾ ਕਾਲ ਹੈ। ਅੱਜ ਇੱਕ ਪਾਸੇ ਉਦਣ ਕੀ ਹੈ, ਆਪਾਂ TV ਦੇ ਉੱਤੇ ਹਰ ਪਾਸੇ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਵੀ ਮਾਸਕ ਲਾ ਕੇ ਰੱਖੋ, ਵੈਸੇ ਮੇਰੇ ਮਾਸਕ ਤਾਂ ਰਹੇ, ਇਸੇ ਕਰਕੇ ਗੱਲਬਾਤ ਕਰਨ ਲਈ ਵੀ ਹੋਣੀ ਨਹੀਂ। ਅਤੇ ਉਰੇ ਇੰਨੀ ਭੀੜ, ਇੱਕ ਛੋਟੇ ਜਿਹੇ ਗਡਾਊਨ ਦੇ ਵਿੱਚ 100-150 ਲੇਬਰ ਵਾਲੇ ਨੂੰ ਵਿੱਚ ਠੁੱਸ ਕੇ ਭਰਿਆ ਹੋਇਆ ਜਿਹੜਾ ਉੱਥੇ ਬੈਠ ਰਿਹਾ, ਅਤੇ ਸ਼ਟਰ ਬੰਦ ਹੈ, ਉੱਥੇ ਕਰੋਸ ਵੈਂਟੀਲੇਸ਼ਨ ਜਾਂ ਕੋਈ ਹਵਾ ਦਾ ਕਰੋਸ ਦਾ ਕੋਈ ਹੈ ਨਹੀਂ ਸਾਧਨ ਜਿਹੜਾ ਤੁਸੀਂ ਜਾ ਕੇ ਅੰਦਰ ਦੇ ਸਕਦੇ। ਅਤੇ ਮੈਨੂੰ ਲੱਗਦਾ ਵੀ ਅੰਦਰ 1-1.5 ਲੱਖ ਡੱਬਾ ਹੈਗਾ ਜਿਹਦੇ ਉੱਤੇ ਉਹਨਾਂ ਨੇ ਰੱਬ ਕੀਤਾ ਗਿਆ। ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇਸ ਜਗ੍ਹਾ 'ਤੇ ਮੈਡੀਸੀਨੀਆ ਦਾ ਜਿੱਥੇ ਬੋਰਡ ਲੱਗਿਆ ਹੋਇਆ, ਉੱਥੇ ਕੁਛ ਮਿਸਬ੍ਰਾਂਡਡ, ਮਿਸਲੇਬਲਡ ਅਤੇ ਐਕਸਪਾਇਰਡ ਜਿਹੜੇ ਇਨਫੈਂਟ ਫਾਰਮੂਲਾ, ਉਹਨੂੰ ਰੀਪੈਕੇਜਿੰਗ ਕਰਕੇ ਵੇਚਣ ਦੀ ਕੋਸ਼ਿਸ਼ ਹੋ ਰਹੀ ਹੈ। ਅਤੇ ਉਹਦੇ ਆਧਾਰ 'ਤੇ ਜਿਹੜੇ ਮਾਨਯੋਗ ਡਿਪਟੀ ਕਮਿਸ਼ਨਰ ਪਟਿਆਲਾ ਸੰਦੀਪ ਹੰਸ ਜੀ ਅਤੇ ਸਿਵਲ ਸਰਜਨ ਡਾਕਟਰ ਪ੍ਰਿੰਸ ਨੇ ਸਪੈਸ਼ਲ ਟੀਮ ਕੋਨਸਟੀਚਿਊਟ ਕੀਤੀ, ਅਤੇ ਜਿਹੜੀ ਕਿ ਫੂਡ ਕਮਿਸ਼ਨਰ ਪੰਜਾਬ ਕੁਮਾਰ ਰਾਹੁਲ ਜੀ IAS ਉਹਨਾਂ ਦੀ ਨਿਗਾਹ 'ਚ ਹੋਈ ਆ। ਉਹਦੇ ਅਧੀਨ ਇੱਕ ਫੂਡ ਦੀ ਟੀਮ ਉਰੇ ਪਹੁੰਚ ਚੁੱਕੀ ਆ ਉਹਦੀ ਸੈਂਪਲਿੰਗ ਕਰਨ 'ਤੇ, ਉਹਨੂੰ ਚੈੱਕ ਕਰਨ 'ਚ। ਇਸ ਤੋਂ ਇਲਾਵਾ ਜਿਹੜੀਆਂ ਕੁਛ ਮੈਡੀਸਨਸ ਵੀ ਮਿਲ ਰਹੀਆਂ ਨੇ ਜਿਹੜੀਆਂ ਕਿ ਐਕਸਪਾਇਰ ਹੋ ਚੁੱਕੀਆਂ ਨੇ, ਉਹਦੇ ਕੰਸਰਨ 'ਚ ਜਿਹੜੀ ਇੱਕ ਡਰੱਗ ਦੀ ਟੀਮ ਹੈ ਉਹ ਵੀ ਇਸ ਚੀਜ਼ ਦੀ ਇੰਸਪੈਕਸ਼ਨ ਕਰੇਗੀ ਹੁਣ। ਅਤੇ ਉਸ ਤੋਂ ਬਾਅਦ ਜਿਹੜੀ ਇਹਨਾਂ ਦੇ ਖਿਲਾਫ਼ ਹੈ ਜਿਹੜੀ ਜਿਹੜੀ ਯੋਗ ਕਾਰਵਾਈ ਹੈ ਉਹ ਆਰੰਭੀ ਜਾਏਗੀ। ਦੇਖੋ ਜੀ, ਜਿਸ ਤਰ੍ਹਾਂ ਸਾਨੂੰ ਪਬਲਿਕ ਵੱਲੋਂ ਵੀ, ਤੁਹਾਡੇ ਪ੍ਰੈਸ ਦੇ ਭਰਾਵਾਂ ਵੱਲੋਂ ਵੀ, ਸਾਰਿਆਂ ਵੱਲੋਂ ਜਿਸ ਤਰ੍ਹਾਂ ਮੈਸੇਜਿਸ ਆਏ, ਤਾਂ ਸਾਡੀ ਟੀਮ ਹੈ ਜਿਹੜੀ ਇੱਥੇ ਮੌਕੇ ਦੇ ਉੱਤੇ SHO ਅਨਾਜ ਮੰਡੀ ਨੇ ਰਿਪੋਰਟ ਕਰਦਾ, ਠੀਕ ਹੈ। ਰਿਪੋਰਟ ਕਰਨ ਤੋਂ ਬਾਅਦ ਨੈਚੁਰਲੀ ਜਿਹੜਾ ਕਿ ਹੈਲਥ ਪ੍ਰੋਡਕਟ ਜਿਹੜੇ ਵੀ ਹੈਗੇ ਨੇ ਉਹ ਹੈਲਥ ਡਿਪਾਰਟਮੈਂਟ ਦੇ ਪ੍ਰਿਵਿਊ ਦੇ ਵਿੱਚ ਆਉਂਦਾ, ਫੂਡ ਸੇਫਟੀ ਡਿਪਾਰਟਮੈਂਟ ਦੇ ਪ੍ਰਿਵਿਊ ਦੇ ਵਿੱਚ ਆਉਂਦਾ, ਤਾਂ ਉਹਨਾਂ ਨੂੰ ਇਮੀਡੀਏਟਲੀ ਸੂਚਿਤ ਕੀਤਾ ਗਿਆ। ਤੁਹਾਡੇ ਵੱਲੋਂ ਵੀ ਦਰਖਾਸਤ ਉਹਨਾਂ ਨੂੰ ਦਿੱਤੀ ਗਈ ਹੈ, ਤਾਂ ਉਹਨਾਂ ਦੇ ਡਾਕਟਰ ਸਾਹਿਬ ਵੀ ਆਏ ਨੇ, ਉਹ ਮੌਕੇ ਦੇ ਉੱਤੇ ਆ ਕੇ ਸਾਰਾ ਇੰਸਪੈਕਟ ਕਰ ਰਹੇ ਨੇ ਜੋ ਪ੍ਰੀਮਾਈਸਿਸ ਹੈ ਇੱਥੇ। ਜੋ ਵੀ ਰੋਂਗ ਡੂਇੰਗ ਜਿਵੇਂ ਤੁਸੀਂ ਅਲੈਜ ਕਰ ਰਹੇ ਹੋ ਕਿ ਜੋ ਵੀ ਇੱਥੇ ਧਾਂਦਲੀ ਜਾਂ ਜੋ ਵੀ ਤੁਹਾਨੂੰ ਲੱਗਦਾ ਹੈ, ਉਹ ਸਾਰੀ ਟੀਮ ਹੈ ਜਿਹੜੀ ਉਹ ਇੰਸਪੈਕਟ ਕਰ ਰਹੀ ਹੈ। ਇੰਸਪੈਕਟ ਕਰਕੇ ਇਹਨਾਂ ਨੇ ਸਾਨੂੰ ਹੁਣੇ ਆਪਣੀ ਰਿਪੋਰਟ ਦੇ ਦੇਣੀ ਹੈ, ਉਹਦੇ ਬੇਸਿਸ 'ਤੇ ਜਿਹੜੀ ਵੀ ਸੈਕਸ਼ਨ ਦੇ ਅੰਡਰ ਜੋ ਵੀ ਕਾਰਵਾਈ ਬਣਦੀ ਹੋਊਗੀ ਅਸੀਂ ਇਮੀਡੀਏਟਲੀ ਉਹ FIR ਲੌਂਚ ਕਰਕੇ ਉਹ ਕਾਰਵਾਈ ਅਮਲ ਦੇ ਵਿੱਚ ਲਿਆਵਾਂਗੇ। ਇੱਥੇ ਪਹੁੰਚਣ ਲਈ ਜਦੋਂ ਕਿ ਪੁਲਿਸ ਦੀ ਮੁਸ਼ਤੈਦ ਸੀ, ਪ੍ਰੈਸ ਮੀਡੀਆ ਮੌਜੂਦ ਸੀ ਔਰ NGO ਮੌਜੂਦ ਸੀ, ਬਾਰ ਬਾਰ ਕਾਲ ਕੀਤੇ ਜਾ ਰਹੇ, 4 ਘੰਟੇ ਕਿਉਂ ਲੱਗੇ? ਪੁਲਿਸ ਇਨਫੋਰਮੇਸ਼ਨ ਮਿਲਣ ਦੇ ਉਪਰੰਤ ਹੀ SHO ਅਨਾਜ ਮੰਡੀ ਨਾਲ ਕੰਟੈਕਟ ਕੀਤਾ ਗਿਆ, ਉਹਨਾਂ ਨੂੰ ਕਿਹਾ ਮੈਨੂੰ ਕੰਪਲੇਂਟ ਦਿੱਤੀ ਜਾਵੇ, ਤੇ ਮੌਕੇ ਸਿਰ ਉਦੋਂ ਹੀ ਟੀਮ ਜਿੱਦਾਂ ਉਹਨਾਂ ਦੀ ਇਨਫੋਰਮੇਸ਼ਨ। ਸੌਰੀ ਟੂ ਇੰਟਰਵਿਊ, ਪੁਲਿਸ ਤਾਂ ਪਹੁੰਚੀ ਹੋਈ ਸੀ, ਪੁਲਿਸ ਤਾਂ ਹੋ ਰਹੀ ਸੀ, ਗੱਲ ਤਾਂ ਤੁਹਾਡੀ ਹੋ ਰਹੀ ਹੈ, ਯੂ ਯੋਰ ਸੈਲਫ ਤੁਸੀਂ 7 ਵਜੇ ਪਹੁੰਚੋ, ਤੁਸੀਂ 7 ਵਜੇ ਪਹੁੰਚੋ ਮੈਮ, ਤੁਹਾਡੀ ਗੱਲ ਹੋ ਰਹੀ ਹੈ, ਤੁਸੀਂ ਯੂ ਯੋਰ ਸੈਲਫ ਸੈਲਫ ਪਹੁੰਚੋ। ਸਵਾ 6 ਵਜੇ ਇੱਥੇ ਪਹੁੰਚ ਗਈ ਸੀ, ਜਦੋਂ ਇਨਫੋਰਮੇਸ਼ਨ ਆਈ ਜੋ ਵੀ ਸਾਨੂੰ 5:30 ਵਜੇ ਆਈ ਹੈ ਇਨਫੋਰਮੇਸ਼ਨ, ਉਸ ਤੋਂ ਬਾਅਦ 6:15 ਵਜੇ ਸਾਡੀ ਟੀਮ 'ਤੇ ਹਜੇ ਵੀ ਕਾਰਵਾਈ ਚੱਲ ਰਹੀ ਹੈ। 12 ਵਜੇ ਸਿਵਲ ਸਰਜਨ ਨੂੰ ਮਿਲ ਚੁੱਕੇ ਸੀ ਕਪੂਰ ਸਾਹਿਬ ਦਾ ਕਹਿਣਾ, ਉਸ ਤੋਂ ਬਾਅਦ 2 ਵਜੇ ਤੋਂ ਲਗਾਤਾਰ ਮੀਡੀਆ ਇੱਥੇ ਖੜ੍ਹਾ। ਸਿਵਲ ਸਰਜਨ ਸਾਹਿਬ ਨਾਲ ਮੇਰੀ ਵੀ ਗੱਲ ਹੋਈ ਹੈ, ਮਿਸਟਰ ਕੁਮਾਰ ਨਾਲ ਗੱਲ ਹੋਈ ਹੈ ਜੋ MD ਨੇ ਫੂਡਸ ਡਿਪਾਰਟਮੈਂਟ ਦੇ, ਸੋ ਉਹਨਾਂ ਦੇ ਹਸਤਕਸ਼ੇਪ ਤੋਂ ਬਾਅਦ ਤੁਹਾਡੀ ਟੀਮ ਪਹੁੰਚੀ ਹੈ ਜੀ। ਇਹੀ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਇੰਨਾ ਟਾਈਮ ਸਾਨੂੰ 5:30 ਵਜੇ PA ਟੂ ਸਿਵਲ ਸਰਜਨ ਦਾ ਫੋਨ ਆਇਆ ਅਤੇ 6:15 ਵਜੇ ਇੱਥੇ ਟੀਮ ਪਹੁੰਚੀ।